الرحمن الرحیم. السلام علیکم. کیسے ہیں میرے بہن بھائی؟ امید کرتی ہیں کہ میرے بہن بھائی سب خوش ہوں گے، آباد ہوں گے. اللہ تعالیٰ میرے بہن بھائی خوش رکھے، آباد رکھے. ایسی کیسی بات اللہ جب اللہ تعالیٰ کر دیا گا. جنہیں میرے بہن بھائی نے مسلمان چینل سبسکرائب نہیں کیا تو پلیز سبسکرائب کر لو، بیل کا بٹن پریس کر لو تاکہ اچھا جی میں لگی آپ کپڑے سلائی کر لائی تھا، تو اس طرح کا بیٹی کے کپڑے کافی لون دے، تو وہ ایک سال وہ پورے ہوتے تھوڑی جی ہلکی ہے ماشاء اللہ جی سمجھی بھاری ہے، تو وہ جی ایک سال ہی کپڑے پورے ہوتے نیو کپڑے ہوں گے وہ ماشاء اللہ لونا کاٹن دے، تو پھر وہ نہیں جب پورے ہوتے تو پھر تسلیم ملنا سویرا ہاتھ لوگ دے دے کے بھی ضائع بھی کرنی آپ کی انہوں نے چھوٹے کر کے، کیونکہ وہ بیٹی ہلکی ہے تھوڑی جی بھاری ہے، پھر فیٹنگ کر کے دن لگی ہے ایک آدھے بیٹی نے دیتا، آدھے بیٹی نہا کے پاؤن لگی تو آ سویرا بیٹی کو فیٹر کر کے دین لگی، یعنی کہ کپڑے نیو ہوں گے ایک سال ہی پہنتے اگلے سال ہوں گے نا پھر پیڑے ہو جاتے چھوٹے ہو جاتے تنگ ہو جاتے، اس واسطے میں سویرا بیٹی کو ایک آنی ہوں آدھے بیٹی تو آن دے آدھے تو آؤ بیٹا آدھے بیٹی کو ایک سوٹ چھوٹا کرتا وا دن کے روز کا آ جرا سویرا بیٹی کو کر کے دین لگی ہے فیٹر کر کے دین لگی ہاں سویرا بیٹی کو فیٹنگ کر کے دینی انہوں نے سلائی کر کے فیٹنگ کر کے سویرا دینی ماشاء اللہ انہوں نے فیٹنگ کر کے دینی کافی کپڑے ہو رہے ہیں صبح کروں گی، کیونکہ ہر میں مشین لگائی سی کپڑے دھو رہی سی تو کپڑے دھوتے ہیں نال دانے صاف کیتے ماشاء اللہ خوش ہو جائے دانے سلائی کر کے دینی ہے جی میں بیٹا پرک بابا اللہ کا شکر ہے میں مشین سیٹ کرا لی ہے چلو میرے کام آ جاتی ہوں جدو بچے سلائی وغیرہ سیکھنے گیا پھر بچوں میں نمی پھر بچوں میں نمی لے نہ کہتے بیٹا اچھا میرا بیٹی نے نمی سلائی کر کے میرے بھائی بھائی کہتے پاجی کی ویڈیو کی شور بہت ہوں میں کی کرا میں آپ پریشان ہو رہی میرے سر سے درد ہو لگ پہ بچوں کو سمجھا سمجھا کے گل کوئی نہیں کرتی میں اپنے گھر پہ کتنا دسا سی بہت زیادہ میں پریشان ہاں میں روکتی ہوں بچے نہیں روکتے ادھر میں ویسن والا کر دی شروع ہو جاتا ہے میں خود بھی پریشان ہوں گی میں کتنا مناق بناوا تو میرے سر سے درد بھی لگ پہ کراتا ہوں آپ لوگوں کے ساتھ سونا یا شیئر ٹاپک سونا یا شیئر کراتا ہوں جی ماشاء اللہ دیکھے ادھر جمپی لڑکا ٹپڑا دل گول چولا ماشاء اللہ یہ ٹپڑا یہ گول چولہا سمے کے ساتھ بنا ہوا ویڈیو کو جو ہے سیما اپنے بہن پر حاصل کریں گے
ਮੈਂ ਨੀਚੇ ਸੌਂਦੇ ਤੇ ਨੀਚੇ ਖਾਣਾ ਬਣਾ ਕੇ ਚਲੋ ਨਹੀਂ ਬੇਟਾ ਫਿਰ ਗੈਸ ਬਹੁਤ ਮਹਿੰਗਾ ਵਾ ਗੈਸ ਦੀ ਵਜ੍ਹਾ ਤੋਂ ਫਿਰ ਮੈਂ ਕਹਿੰਦੀ ਹਾਂ ਚਲੋ ਗੈਸ ਇੰਨਾ ਮਹਿੰਗਾ ਚੱਲ ਸੁਬਹਾ ਦਾ ਬੱਚਿਆਂ ਨੇ ਸਕੂਲ ਜਾਣਾ ਬੱਚਿਆਂ ਨੂੰ ਰਾਸ਼ਤਾ ਬਣ ਜਾਂਦਾ ਟਰਾਂਗਾ ਗੈਸ ਬੜਾ ਮਹਿੰਗਾ ਇਸ ਵਜ੍ਹਾ ਤੋਂ ਬੇਟਾ ਮੈਂ ਕਹਿੰਦੀ ਚੱਲ ਲੱਕੜੀਆਂ ਦਾ ਖਾਣਾ ਬਣਾ ਲੈਂਦਾ ਬੰਦਾ ਸਾਧਨ ਇੰਨਾ ਹੀ ਬੜਾ ਜ਼ਿਆਦਾ ਸੁਬਹਾ ਨੂੰ ਰਾਸ਼ਤਾ ਬਣਾ ਲਈਦਾ ਬੱਚੇ ਸਕੂਲ ਜਾਂਦੇ ਜਲਦੀ ਜਲਦੀ ਮੈਂ ਰਾਸ਼ਤਾ ਬਣਾ ਲਈਦਾ ਅਤੇ ਅੱਜ ਮੈਂ ਥੱਕੀ ਹਾਂ ਮੇਰੀ ਅੱਖਾਂ ਵੀ ਸਿਰ ਚ ਦਰਦ ਹੋ ਗਿਆ ਅੱਖਾਂ 'ਚ ਵੀ ਹੋ ਗਿਆ ਅਤੇ ਮੇਰਾ ਇਹ ਇਰਾਦਾ ਵਾ ਆਲੂ ਗੋਭੀ ਅਜੇ ਨਿਕ ਛੋੜ ਵਾਲਾ ਸਾਲਾਂ 'ਚ ਥੋੜ੍ਹਾ ਜਿਹਾ ਸਾਲਾਂ ਨਾਲ ਜਲਦੀ ਹੋ ਜਾਣਾ ਅਤੇ ਮੈਂ ਸਿਲੰਡਰ 'ਤੇ ਬਣਾਉਂਦੀ ਹਾਂ ਰੋਟੀ ਤਾਂ ਅਸੀਂ ਤਵੀ 'ਤੇ ਬਣਾਈ ਦੀ ਹੈ ਤਵੀ 'ਤੇ ਰੋਟੀ ਬਣਾਉਂਦੀ ਹਾਂ ਅਤੇ ਸਾਲਾਂ ਨੂੰ ਮੈਂ ਇੱਥੇ ਬਣਾ ਲਵਾਂ ਕਿਉਂਕਿ ਫਿਰ ਬੱਚਿਆਂ ਨੂੰ ਕਹਿੰਦੀ ਹਾਂ ਪਾਣੀ ਦਾ ਕੈਨ ਲੈ ਕੇ ਜਾਵਾਂ ਮੈਂ ਮੇਰੇ ਤੋਂ ਮਸਾਲੇ ਲੈ ਕੇ ਪਹਿਲਾਂ ਪਏ ਆ ਕੜਾਹੀ ਲੈ ਕੇ ਜਾਵਾਂ ਅਤੇ ਸਬਜ਼ੀ ਲੈ ਕੇ ਜਾਵਾਂ ਕਿੰਨੀਆਂ ਚੀਜ਼ਾਂ ਉੱਤੇ ਜਾਣੀਆਂ ਪੈਂਦੀਆਂ ਫਿਰ ਲਿਆਉਣੀਆਂ ਪੈਂਦੀਆਂ ਪੈਕ ਪੈਂਦੇ ਅਸੀਂ 2 ਦਿਨ ਹੋ ਗਏ ਨੀਚੇ ਹੀ ਨਹੀਂ ਕਿਉਂਕਿ ਨੀਚੇ ਨੇਪੀ ਦਾ ਵਾ ਸਾਰੀਆਂ ਗਾਲੀਆਂ ਪਹਿਲਾਂ ਗੋਭੀ ਆ ਥੋੜ੍ਹਾ ਜਿਹਾ ਸਾਲਣ ਲੱਗੀ ਬਣਾ ਲਈ ਹੋ ਗਰਮ ਹੋ ਗਿਆ ਪਿਆਜ਼ ਲੈ ਕੇ ਆਪਣੇ ਨੂੰ ਪਾਣੀ ਅਤੇ ਪਿਆਜ਼ ਧੋਤਾ ਸੀ ਪਾਣੀ ਅਦਰਕ ਲਸਣ ਦਾ ਪੇਸਟ ਬਣਾ ਲਈ ਤਾਂ ਮਸ਼ੀਨ ਵੀ ਥੋੜ੍ਹੀ ਜਿਹੀ ਮੇਰੀ ਟੁੱਟ ਗਈ ਅੱਜ ਆਹ ਜਗ੍ਹਾ ਤੋਂ ਆਹ ਜਗ੍ਹਾ ਤੋਂ ਮਸ਼ੀਨ ਵੀ ਥੋੜ੍ਹੀ ਜਿਹੀ ਟੁੱਟ ਗਈ ਇਹਨੂੰ ਵੀ ਨਵੀਂ ਲਊਂਗੀ ਉੱਦਣ ਮੈਂ ਲਈ ਸੀ ਅਤੇ ਨਾ ਬੱਚੀਆਂ ਨੇ ਬੱਚੀਆਂ ਘਰ ਦੀਆਂ ਦਬਾ ਦਬਾ ਕੇ ਨਾ ਇਵੇਂ ਉੱਤੇ ਭਾਰ ਪਾਉਂਦੀਆਂ ਅਤੇ ਥੋੜ੍ਹੀ ਫਲਾਸ਼ ਕੱਢਦੀ ਨਾ ਉਹ ਮੈਨੂੰ ਇਹ ਤੇ ਸਟੀਲ ਦੀ ਵੀ ਮੈਂ ਉੱਦਣ ਦੇਖੀ ਬਾਜ਼ਾਰ ਵਾਲੀ ਸੇਲ ਵਾਲੀ ਦੁਕਾਨ 'ਤੇ ਨਾ ਬਾਜ਼ਾਰ ਵਾਲਾ ਸਟੀਲ ਦੀ ਵੇਚਦੀ ਲੋਹੇ 'ਚ ਕਿਹੜਾ ਸਟੀਲ ਦੀ ਸੀ ਉਹ ਵੱਡੀ ਸੀ ਇਹਦੇ ਨਾਲ ਅਤੇ ਉਹ ਵੀ ਮੈਂ ਪਤਾ ਕਰੂੰਗੀ ਉੱਦਣ ਮੈਂ ਦੇਖ ਕੇ ਹੀ ਹੁਣ ਜਿੱਦਣ ਮੇਰਾ ਬਾਜ਼ਾਰ ਦਾ ਚੱਕਰ ਲੱਗਿਆ ਨਾ ਮੈਂ ਲੈ ਕੇ ਆਊਂਗੀ ਲਾਲ ਜੀ ਉਹ ਸਟੀਲ ਦੀ ਉਹਦਾ ਕੁੱਤਣ ਦਾ ਵੀ ਕੁੱਤਰਾ ਨਾ ਕਰੋ ਬੇਟੇ ਨਾ ਕਰੋ ਜਾਨ ਹੋ ਗਈ ਸਾਡੇ ਬੇਟੀ ਨੇ ਝਾੜੂ ਲਗਾ ਲਿਆ ਸਾਰੇ ਬਰਾਂਡੇ 'ਚ ਚਾਰ ਪਈਆਂ ਖੜੀਆਂ ਕਰਕੇ ਇੱਕ ਬਾਹਰ ਕੱਢਦੀ ਹੈ ਅਤੇ ਫਿਰ ਖੜੀ ਕਰਕੇ ਸਾਰੇ ਸੇਮ 'ਚ ਝਾੜੂ ਲਗਾਉਣ ਦੇ ਹੀ ਸਫਾਈ ਕਰਨ ਦੇ ਲੈਰ ਚਲਦੀ ਹੈ ਸਵੇਰੇ ਬੇਟੀ ਨੇ ਕਿਸੇ ਬਰਤਨ ਧੋਣ 'ਤੇ ਲੈਰ ਚਲਦੀ ਹੈ ਲੈਟ ਆਉਂਦੀ ਹੈ ਅਤੇ ਫਿਰ ਬਰਤਨ ਧੋਣੇ ਪਾਣੀ ਖਤਮ ਹੋ ਗਿਆ ਸਿੱਧਾ ਸਿੱਧਾ ਸੀ ਬਟ ਬੇਟਾ ਦੁਬਾਰਾ ਭਰ ਲਓ ਸਾਲਣ ਮੇਰਾ ਮਾਤਾ ਪਿਆ ਮੇਰੇ ਸਾਲ 'ਤੇ ਸਾਲਣ ਮਰੀ ਜਾਂਦਾ ਜਿਵੇਂ ਰਾਤ ਅਗਰ ਕਰਤਾ ਵੀ ਦੋਨੇ ਨੇ ਮੈਂ 2 ਰੋਟੀਆਂ ਲਾ ਕੇ ਖਤਮ ਗਿਆ ਭੇਜ ਦੂੰਗੀ ਬਾਕੀ ਬਣਾ ਕੇ ਲਿਆਉਂਗੀ ਤੱਕੀ ਅਤੇ ਗੈਸ 'ਤੇ 2 ਲਾ ਕੇ ਖਤਮ ਗਿਆ ਭੇਜ ਦੂੰਗੀ ਉਸ ਤੱਕ ਜਾਨ ਹੋ ਗਈ ਮਗਰ ਅੱਗੇ ਤਾਂ ਪਹਿਲੇ ਪਹਿਲੇ ਰੋਟੀ ਭੇਜ ਦੂੰਗੀ ਫਿਰ ਤੱਕ ਫਿਰ ਬਣਾਊਂਗੀ ਜਿਹੜੀਆਂ ਬਾਕੀ ਰੋਟੀਆਂ ਲੈ ਜਾਣਗੀਆਂ ਉੱਪਰ ਬਣਾ ਕੇ ਲਿਆਉਂਗੀ ਤੱਕੀ ਅਤੇ ਕੱਪੜੇ ਧੋਤੇ ਸੋ ਵੀ ਸੇਵ ਕਰਨੇ ਬੱਚਿਆਂ ਦੇ ਯੂਨੀਫਾਰਮ ਵੀ ਇਸਤਰੀ ਕਰਨੇ ਪਾ ਕੇ ਰੱਖਣੇ Thank you.
ਅੱਛਾ ਜੀ ਮਾਸ਼ਾਅੱਲਾ ਆਟਾ ਗੁੰਨ ਲਿਆ ਵਾ, ਸਾਲਨ ਬਣ ਜਾਂਦਾ, ਸਾਲਨ 'ਚ ਥੋੜ੍ਹੀ ਜਿਹੀ ਦੇਰ ਹਜੇ, ਅਤੇ ਮੈਂ ਕਿਹਾ ਜਿੰਨੀ ਦੇਰ ਸਾਲਨ ਬਣਦਾ ਉੰਨੀ ਦੇਰ ਬੱਚਿਆਂ ਦੇ ਵਰਦੀਆਂ ਪ੍ਰੈਸ ਕਰਕੇ ਰੱਖਦਾ ਹਾਲੀਆ ਪੇਟੀ ਦੀ ਜਮਸ਼ੇਦ ਦੀ, ਅਤੇ ਸਵੇਰਾ ਪੇਟੀ ਹੋਣਾ ਦੀਆਂ ਮੈਂ ਤੁਹਾਨੂੰ ਸੁਬਾਹ ਨੂੰ ਕਰੂੰਗੀ, ਕਿਉਂਕਿ ਉਹਨਾਂ ਦੇ ਦੁਪਹਿਰ ਨੂੰ 12 ਵਜੇ ਜਾਂਦੇ ਬੱਚੇ, ਸੁਬਾਹ 7 ਵਜੇ ਚੱਲ ਜਾਂਦੇ, 8 ਵਜੇ ਬੱਚਿਆਂ ਦਾ ਸਕੂਲ ਲੱਗ ਜਾਂਦਾ, ਸਵੇਰਾ ਸੁਹਾਰ ਦੀਆਂ ਹਾਨੀਆਂ ਦਾ ਅਤੇ ਜਮਸ਼ੇਦ ਬੇਟੇ ਦਾ, ਉਹ ਯੂਨੀਫਾਰਮ ਕਰੂੰਗੀ ਹਾਰੀਆਂ ਪੇਟੀ ਦਾ ਜਮਸ਼ੇਦ ਦਾ, ਅਤੇ ਸਵੇਰਾ ਪੇਟੀ ਹੋਣਾ ਤਾਂ ਕਰੂੰਗੀ ਸੁਬਾਹ ਨੂੰ, ਕਿਉਂਕਿ ਉਹ 12 ਵਜੇ ਜਾਂਦੀਆਂ, ਅਤੇ ਮੈਂ ਕਿਹਾ ਜਿੰਨੀ ਦੇਰ ਹਾਂਡੀ 'ਚ ਕੱਸਾ ਦਾ ਥੋੜ੍ਹੀ ਜਿਹੀ ਦੇਰ ਆ ਉੰਨੀ ਦੇਰ ਯੂਨੀਫਾਰਮ ਕਰ ਦਿੰਦੀ, ਅਤੇ ਫਿਰ ਬਣਾ ਕੇ ਰੋਟੀ ਖਤਮ ਦੀ ਭੇਜ ਦਿੰਦੀ। ਪੱਖਾ ਵੀ ਨਹੀਂ ਮੇਰੇ ਅੱਜ ਚੱਲਦਾ ਅੰਦਰ ਕਮਰੇ ਵਿੱਚ, ਕੱਲ੍ਹ ਦਾ ਪੱਖਾ ਬੰਦ ਆ ਕਿਉਂਕਿ ਇਹ ਲੈਟ ਪਲੇਟ 'ਤੇ ਵੀ ਚੱਲਦਾ ਸੀ ਅਤੇ ਬਿਜਲੀ 'ਤੇ ਵੀ ਚੱਲਦਾ ਸੀਗਾ ਦੋਨਾਂ ਪਾਸੇ, ਅਤੇ ਬੱਚਿਆਂ ਨੇ ਪਤਾ ਨਹੀਂ ਉੱਧਰ ਪਲੇਟ ਦਾ ਬਟਨ ਛੱਡਿਆ ਬਾਹਰੋਂ, ਉੱਧਰੋਂ ਅੰਦਰ ਬਿਜਲੀ 'ਤੇ ਛੱਡ ਦਿੱਤਾ, ਪਤਾ ਨਹੀਂ ਇਹਦੇ ਵਿੱਚ ਕਾਟ ਪੈ, ਅਤੇ ਪਤਾ ਨਹੀਂ ਪੱਖਾ ਇਹ ਹੈਗਾ ਵਾ ਬਿਜਲੀ 'ਤੇ ਵੀ ਅਤੇ ਪਲੇਟ 'ਤੇ ਵੀ, ਇਹਦੇ ਵਿੱਚ ਕਾਟ ਪੈਂਦਾ, ਬੱਚਿਆਂ ਨੇ ਪਤਾ ਨਹੀਂ ਬਾਹਰੋਂ ਵੀ ਚਲਾ ਦਿੱਤਾ, ਪਲੇਟ ਤੋਂ ਵੀ ਚਲਾਇਆ ਵਾ, ਉੱਧਰੋਂ ਅੰਦਰੋਂ ਚਲਾ ਦਿੱਤਾ, ਅਤੇ ਕਾਟ ਪਤਾ ਨਹੀਂ ਸੜ ਗਿਆ ਵਾ, ਹੁਣ ਪੱਖਾ ਚੱਲਦਾ ਨਹੀਂ, ਨਾ ਪਲੇਟ 'ਤੇ ਚੱਲਿਆ ਕੱਲ੍ਹ ਦਾ ਅਤੇ ਨਾ ਚੱਲਿਆ ਵਾ ਬਿਜਲੀ 'ਤੇ, ਕਿਉਂਕਿ ਜਦੋਂ ਧੁੱਪ ਹੁੰਦੀ ਸੀ ਦਿਨੇ ਪਲੇਟ 'ਤੇ ਚਲਾ ਲਈਦਾ ਸੀ, ਰਾਤ ਨੂੰ ਜਦੋਂ ਕੱਪੜੇ ਵਰਦੀਆਂ ਵਗੈਰਾ ਪ੍ਰੈਸ ਕਰਨੀਆਂ ਜਾਂ ਕਮਰੇ ਵਿੱਚ ਇਸ਼ਾ ਦੀ ਨਮਾਜ਼ ਵਗੈਰਾ ਮੈਂ ਪੜ੍ਹ ਲੈਂਦੀ ਹੁੰਦੀ, ਜਦੋਂ ਮੌਸਮ ਜਿੰਦਾ ਹੋਵੇ, ਬਾਰਿਸ਼ ਪਈ ਹੋਵੇ, ਅਤੇ ਸੇਨ ਕਿੱਲਾ ਹੋਵੇ, ਹਾਂਜੀ ਬੇਟਾ, ਅੱਛਾ ਨੀਚੇ ਜਮੀਨ ਜ਼ਮੂਨ ਗਿੱਲੀ ਹੋਵੇ ਨਾ, ਤਾਂ ਫਿਰ ਮੈਂ ਅੰਦਰ ਪੜ੍ਹ ਲੈਂਦੀ, ਅਤੇ ਉਹ ਪੱਖਾ ਹੀ ਨਹੀਂ ਕੱਲ੍ਹ ਦਾ ਚੱਲਦਾ ਪਿਆ, ਮੈਂ ਕਿਹਾ ਅੱਛਾ ਜੁਮਾ ਵਾ ਸਵੇਰੇ, ਹਫ਼ਤੇ ਦੁਬਾਰ ਵਾਲਾ ਦਿਨ ਹੋਊਗਾ, ਮਿਸਤਰੀ ਕੋਈ ਵਿਹਲਾ ਕਿ ਮਿਸਤਰੀ ਨਹੀਂ ਆਖੇ ਲੱਗਦੇ, ਪੱਖਾ ਬੰਦ ਆ, ਗਰਮੀ ਵੀ ਬਹੁਤ ਆ ਗਈ, ਲੱਗਣ ਦੇ ਹੀ ਆ, ਪਰ ਮਜ਼ਬੂਰੀ ਆ, ਬੱਚਿਆਂ ਦੇ ਯੂਨੀਫਾਰਮ ਵੀ ਇਸਤਰੀ ਕਰਨੇ ਆ ਕਿਉਂਕਿ ਇਹ ਵੀ ਜ਼ਰੂਰੀ ਹੈ, ਅਤੇ ਇਸ ਵਾਸਤੇ ਪੱਕਾ ਗਰਮੀ ਲੱਗੀ ਜਾਂਦੀ, ਬਸ ਸਿਰਫ ਇਹਨਾਂ ਹੀ ਲੱਗੀ ਹੋਈ, ਮੈਂ ਕਿਹਾ ਅੱਛਾ ਦੋਨਾਂ ਬੱਚਿਆਂ ਦੇ ਕਰ ਦਿੰਦੀ ਨਾ ਹੁਣ ਨਾਲ, ਹਾਂਜੀ ਰੋਟੀ ਵੀ ਕਰਨ ਦੇ, ਅਤੇ ਸਵੇਰਾ ਬੇਟੀ ਹੋਣਾ ਨੇ ਦੁਪਹਿਰ ਨੂੰ ਜਾਣਾ 12 ਵਜੇ, ਉਹਨਾਂ ਦੇ ਫੇਰ ਕਰ ਦਿੰਦੀ, ਪੱਖਾ ਵੀ ਹੁਣ ਜਾਂ ਸਵੇਰੇ ਜੁਮਾ ਹਫ਼ਤੇ ਦੁਬਾਰ ਦਿਨ ਮਿਸਤਰੀਆਂ ਨੂੰ ਬੁਲਾਵਾਂਗੇ, ਮਿਸਤਰੀ ਨੂੰ ਫਿਰ ਚੈੱਕ ਕਰਾਂਗੇ, ਕਾਟ ਪੈਣਾ ਵਿੱਚ ਕਾਟ ਵੀ ਪਤਾ ਨਹੀਂ ਕਿੰਨੇ ਦਾ ਪਊਗਾ, ਬੱਚਿਆਂ ਨੇ ਇੰਨਾ ਸੋਹਣਾ ਚੱਲਦਾ ਸੀ, ਪਤਾ ਨਹੀਂ ਬਾਹਰੋਂ ਪੱਖਾ ਚਲਾਇਆ ਕਿ ਅੰਦਰੋਂ ਚਲਾਇਆ, ਨਾ ਕਰੋ ਬੇਟੇ ਨਾ ਕਰੋ ਨਾ ਕਰੋ, ਪਤਾ ਨਹੀਂ ਅੰਦਰੋਂ ਚਲਾਇਆ ਵਾ ਕਿ ਬਾਹਰੋਂ, ਦੋਨਾਂ ਪਾਸੇ ਬਟਨ ਸਿੱਟਦੇ, ਜਦੋਂ ਅੰਦਰੋਂ ਵੀ ਚਲਾ ਜੀਏ ਬਾਹਰੋਂ ਵੀ ਫਿਰ ਕਾਟ ਛੱਡਦਾ, ਇਹਨਾਂ ਨੇ ਪਤਾ ਨਹੀਂ ਅੰਦਰੋਂ ਵੀ ਚਲਾ ਦਿੱਤਾ ਬਾਹਰੋਂ ਵੀ ਚਲਾ ਦਿੱਤਾ, ਇਸ ਵਾਸਤੇ ਪਤਾ ਨਹੀਂ ਕਾਟ ਛੱਡ ਗਿਆ, ਪੱਖਾ ਨਹੀਂ ਚੱਲਦਾ, ਗਰਮੀ ਬਹੁਤ ਜ਼ਿਆਦਾ ਲੱਗਦੀ, ਪੱਖਾ ਨਹੀਂ ਚੱਲਦਾ, ਪੱਖਾ ਵੀ ਜ਼ਰੂਰੀ ਹੈ, ਇਹਨੂੰ ਮੈਂ ਸੁਬਾਹ ਪਰਸੋਂ ਸਵੇਰੇ ਅਤੇ ਜੁਮਾ ਹਫ਼ਤੇ ਐਤਵਾਰ ਵਾਲੇ ਦਿਨ ਮਿਸਤਰੀ ਬੁਲਾ ਕੇ ਫਿਰ ਇਹਨੂੰ ਚੈੱਕ ਕਰਾਊਂਗੀ, ਕਾਟ ਪਤਾ ਨਹੀਂ ਹੁਣ ਕਿੰਨੇ ਦਾ ਪਊਗਾ, ਕਾਟ ਪਊਗਾ ਕਿਉਂਕਿ ਸੋਲਰ 'ਤੇ ਵੀ ਚੱਲਦਾ ਸੀ ਅਤੇ ਲੈਟ 'ਤੇ ਵੀ ਚੱਲਦਾ ਸੀ, ਦਿਨੇ ਸੋਲਰ 'ਤੇ ਚਲਾਈ ਰੱਖਿਆ ਸੀ, ਅੱਗੇ ਪਿੱਛੇ ਰਾਤ ਰੂਤ ਨੂੰ ਚਲਾਉਣਾ ਹੁੰਦਾ ਸੀ ਅਤੇ ਲੈਟ 'ਤੇ ਚਲਾ ਲਈਦਾ ਸੀ, ਇਹ ਤਾਂ ਹੁਣ ਕਾਟ ਪਊਗਾ ਫਿਰ ਜਾ ਕੇ, ਟੀਚਰ ਕੋਲ ਅੱਛੀ ਗੱਲ ਹੈ ਨਾ ਬੇਟਾ, ਦੁਪੱਟਾ ਵੈਸੇ ਵੀ ਲੈਣਾ ਚਾਹੀਦਾ,
टीचर ना एक एक बार करा के कहंदी सी छोटी सी ਸਵੇਰਾ ਹਾਦੀਆਂ ਹੋਈਆਂ ਤੇ ਹਜਾਬ ਕਰਦੀਆਂ ਹੁੰਦੀਆਂ ਸੀ ਕਹਿੰਦੀ ਹੁੰਦੀ ਸੀ ਮੰਮਾ ਸਾਨੂੰ ਬਹੁਤ ਜਨ ਹੁੰਦੀ ਹੈ ਸਿਰ ਵੱਟਾਂ ਨਾਲ ਸਿਰ ਦੇ ਲਈ ਸ਼ੁਰੂ ਤੋਂ ਅੱਲਾ ਜਨਨ ਜਗ੍ਹਾ ਦਾ ਵੀ ਇਹਨਾਂ ਦੇ ਪਾਪਾ ਵੀ ਹੁੰਦੇ ਸੀ ਉਹਨਾਂ ਨੇ ਆਦਤ ਪਾਈ ਸੀ ਬੇਟਾ ਦੁਪੱਟਾ ਲਿਆ ਕਰੋ ਤੇ ਉਹੀ ਆਦਤ ਇਹਨਾਂ ਦੀ ਛੋਟੀਆਂ ਛੋਟੀਆਂ ਹਜਾਬ ਕਰਕੇ ਰੱਖਦੀਆਂ ਸੀ ਸਵੇਰਾ ਬੇਟੀ ਹਾਦੀਆ ਤੇ ਹੁਣ ਕੁਝ ਕੋਲ ਸਵੇਰਾ ਬੇਟੀ ਹੁੰਦੀਆਂ ਛੋਟੀਆਂ ਛੋਟੀਆਂ ਹੁੰਦੀਆਂ ਸਿਰ ਵੱਟਾਂ ਲੈਂਦੀਆਂ ਸੀ ਉਹੀ ਅੱਗੋਂ ਹਾਦੀਆਂ ਬੇਟੀ ਦੀ ਆਦਤ ਆ ਹਾਦੀਆਂ ਬੇਟੀ ਦੀ ਛੋਟੀ ਜਿਹੀ ਦੁਪੱਟਾ ਲੈਣ ਲੱਗ ਪਈ ਗਰਮੀ ਲੱਗਦੀ ਹਾਨੀਆਂ ਬੇਟੀ ਵੀ ਕਹਿੰਦੀ ਮੰਮਾ ਬੁਲਾ ਕੇ ਵੀਡੀਓ ਪਾਸ ਕਰੋ ਤੇ ਦੁਪੱਟਾ ਗਰਮੀ ਬਹੁਤ ਲੱਗਦੀ ਬੇਟਾ ਮੈਨੂੰ ਵੀ ਲੱਗਣ ਦੇ ਤੇ ਬਾਕੀ ਹੁਣ ਯੂਨੀਫਾਰਮ ਬਣਾ ਪ੍ਰੈਸ ਕਰਦੀ ਕਰਦੇ ਤੇ ਸਵੇਰਾ ਬੇਟੀ ਹੋਣਾ ਦੇ ਮੈਂ ਕਰੂੰਗੀ ਸੁਬਾਹ ਨੂੰ ਕਿਉਂਕਿ ਮੈਨੂੰ ਵੀ ਗਰਮੀ ਲੱਗਣ ਦੀ ਹੈ ਅੰਦਰ ਗਰਮੀ ਬਹੁਤ ਆ ਪੱਖਾ ਨਹੀਂ ਚੱਲਦਾ ਤੇ ਹੁਣ ਮੈਂ ਹਾਂਡੀ ਮੇਰੀ ਵੇਖਦੀ ਹਾਂਡੀ ਵੇਖ ਕੇ ਤੇ ਰੋਟੀ ਬਣਾ ਲੈਂਦੀ ਖਤਮ ਦੀ ਭੇਜਦੀ ਬਾਕੀ ਵੀਡੀਓ ਦਾ ਜਿਹੜਾ ਵੀ ਸੀਨ ਹੋਇਆ ਤੇ ਆਪਣੇ ਪਿਆਰੇ ਪਿਆਰੇ ਭੈਣ ਭਾਈਆਂ ਨਾਲ ਸ਼ੇਅਰ ਕਰਦੀ ਰਹਾਂ ਆਂਟੀ ਤੁਸੀਂ ਇੱਥੇ ਹੀ ਬਣਾ ਲਈ ਆਂਟੀ ਬੇਟਾ ਮੈਂ ਜਿੱਥੇ ਬਣਾਈ ਮੈਂ ਥੱਕੀ ਸੀ ਕੱਪੜੇ ਕੁਪੜੇ ਧੋਂਦੇ ਹੀ ਨਾਲ ਦਾਣੇ ਧੋਤੇ ਸੀ ਤੇ ਬੈਠ ਕੇ ਉੱਪਰ ਫਿਰ ਇੰਨਾ ਕੁਛ ਜਾਣਾ ਪੈਣਾ ਲਿਆਉਣਾ ਪੈਣਾ ਪੱਕੀ ਰਹਿ ਸ਼ੁਕਰ ਹੋਵੇ ਨਾ ਬੇਟਾ ਹਰ ਸ਼ਾਂਤੀ ਹੋਵੇ ਫਿਰ ਨਹੀਂ ਸੁਣਦਾ ਨਾ ਕਰੋ ਬੇਟਾ ਸ਼ੋਰ ਨਾ ਕਰੋ ਇੱਕ ਤਾਂ ਬੱਚੇ ਬਹੁਤ ਤੰਗ ਕਰਦੇ ਜਿੰਨਾ ਬੱਚਿਆਂ ਨੂੰ ਰੋਕ ਲਓ ਬੱਚੇ ਓਨੇ ਸਤਾਉਂਦੇ ਓਨੇ ਸ਼ੋਰ ਕਰਦੇ ਮੇਰੀ ਗੁੜੀਆ ਦੇਖੋ ਖਤਮ ਦੀ ਰੋਟੀ ਬਣਾ ਕੇ ਭੇਜਦੀ ਹੈ ਸਾਲਾਂ ਨੂੰ ਵੀ ਰੈਡੀ ਹੋ ਚੱਲਾ ਵਾ ਅਤੇ ਬਾਕੀ ਬਣਾਉਂਗੀ ਉੱਤੇ ਅਤੇ ਬਾਕੀ ਵੀਡੀਓ ਤੁਹਾਡੇ ਤੇ ਕਰਦੀ ਹੈ ਸਾਡੀ ਅੱਜ ਦੀ ਵੀਡੀਓ ਅਗਰ ਮੇਰੇ ਘਰ ਭਾਈਆਂ ਨੂੰ ਪਸੰਦ ਆਵੇ ਲਾਈਕ ਔਰ ਸ਼ੇਅਰ ਕਰਿਓ ਦੁਆਵਾਂ 'ਚ ਆਪਣੀ ਭੈਣ ਨੂੰ ਯਾਦ ਰੱਖਿਓ ਮੇਰੀਆਂ ਦੁਆ ਮੇਰੇ ਘਰ ਭਾਈਆਂ ਦੇ ਨਾਲ ਮਿਲਾਂਗੇ ਅਸੀਂ ਵੀਡੀਓ ਦੇ ਨਾਲ ਬਣਾ ਕੇ